ਹੈਲੋ ਸਟੂਡੈਂਟਸ, ਸਮਾਰਟੈਕ ਐਜੂਕੇਸ਼ਨ ਤੁਹਾਡੇ ਲਈ ਲੈ ਕੇ ਆਇਆ ਹੈ 100% ਜੋਬ ਓਰੀਐਂਟਡ ਕੋਰਸ ਜਿਸ ਦਾ ਨੇਮ ਹੈ ਡਾਟਾ ਐਨਾਲਿਸਟ ਕੋਰਸ। ਹੁਣ ਕੁਐਸਚਨ ਇਹ ਹੈ ਕਿ ਡਾਟਾ ਐਨਾਲਿਸਟ ਕਰਦੇ ਕੀ ਹਨ। ਡਾਟਾ ਐਨਾਲਿਸਟ ਡਿਫਰੈਂਟ ਸੋਰਸਿਸ ਤੋਂ ਡਾਟਾ ਨੂੰ ਕਲੈਕਟ ਕਰਕੇ ਉਸ ਦੀ ਡੈਪਥ ਵਿੱਚ ਜਾ ਕੇ ਉਸ ਨੂੰ ਐਨਾਲਾਈਜ਼ ਕਰਦੇ ਹਨ। ਉਸ ਤੋਂ ਬਾਅਦ ਡਾਟਾ ਦੀ ਕਲੀਨਿੰਗ ਕਰਕੇ ਰਿਪੋਰਟਸ ਐਂਡ ਮਲਟੀਪਲ ਡੈਸ਼ਬੋਰਡਸ ਰੈਡੀ ਕੀਤੇ ਜਾਂਦੇ ਹਨ। ਤੁਸੀਂ ਇਸ ਡਾਟਾ ਨੂੰ ਮਲਟੀਪਲ ਪਲੇਟਫਾਰਮਸ 'ਤੇ ਚੈੱਕ ਕਰਕੇ ਕਰੈਕਸ਼ਨਸ ਵੀ ਕਰ ਸਕਦੇ ਹੋ। ਡਾਟਾ ਐਨਾਲਿਸਟ ਬਣਨ ਲਈ ਇਸ ਕੋਰਸ ਵਿੱਚ ਤੁਹਾਨੂੰ ਬੇਸਿਕ ਟੂ ਐਡਵਾਂਸ ਐਕਸਲ, ਪਾਵਰ BI, ਪਾਈਥਨ ਪ੍ਰੋਗਰਾਮਿੰਗ ਲੈਂਗੁਏਜ, SQL ਪ੍ਰੋਗਰਾਮਿੰਗ ਲੈਂਗੁਏਜ ਕਰਵਾਏ ਜਾਣਗੇ। ਇਹ ਕੋਰਸ ਕੋਈ ਵੀ ਸਟੂਡੈਂਟ ਚਾਹੇ ਉਹ IT ਬੈਕਗਰਾਊਂਡ ਤੋਂ ਹੈ ਚਾਹੇ ਉਹ ਨੋਨ IT ਬੈਕਗਰਾਊਂਡ ਤੋਂ ਹੈ ਕਰ ਸਕਦਾ ਹੈ। ਡਾਟਾ ਐਨਾਲਿਸਟ ਕੋਰਸ ਕਰਨ ਤੋਂ ਬਾਅਦ ਤੁਸੀਂ ਪਾਵਰ BI ਡਿਵੈਲਪਰ, ਡਾਟਾ ਐਨਾਲਿਸਟ, BI ਡਿਵੈਲਪਰ, ਵਿਜ਼ੂਅਲਾਈਜੇਸ਼ਨ ਐਕਸਪਰਟ, ਪਾਵਰ BI ਆਰਕੀਟੈਕਟ, BI ਰਿਪੋਰਟ ਡਿਵੈਲਪਰ ਦੀਆਂ ਜੋਬਸ ਲਈ ਐਲੀਜੀਬਲ ਹੋ ਜਾਂਦੇ ਹੋ। For more information, contact us on given number.